अस्सलाम वालेकुम जी व्यूअर्स, क्या हाल चाल है? तभी से ठीक है, उम्मीद है सारे ठीक ठाक हो। सो अल्लाह के फजलो करम ना, मैं भी ठीक ठाक हूँ। मैं हाँ इरफान अहमद, तुसा देते पे हो मेरे यूट्यूब चैनल फानी मलिक। सो जनाब, अज वज जो एक नवी वीडियो, नवा व्लॉग, नवा सवाल जो है कि हाजिर थे। सब तो पहले तो सारे दोस्तों को जो जुम्मतुल मुबारक, क्योंकि आज जुम्मे का दिन है, तो सारे दोस्तों को जुम्मा मुबारक। तो नाल गुजारिश करे इस बंदे ने चीज़ को अपनी दुआ में जरूर याद रखे। सो मैं सारे पहले जोड़े व्लॉग अपने अपलोड किए त्रै चार उस शादी के बारे, यानी कि शादी तक गया से तो उतें ही व्लॉग बने रह गए, उतने शेयर किए। तो अज उन्होंने बह पार्ट तो रहा है, खैर मैं कि यह ना हो मेरे व्यूवर्स जो है बोरिंग न थी लग पाने शादी वाले व्लॉग तो, कि यार सारे जो है ना शादी वाले व्लॉग अपलोड करें। तो इस वजह तो मैं चलो जुम्मे का दिन है, एक तो सारे दोस्तों को जो है जुम्मा मुबारक पेश करे ने, तो उन्दे तो बाद आज जुम्मे का व्लॉग बने। तो जनाब आज के व्लॉग मैं एक सवाल भी यानी कि अपने व्यूअर्स ना थोड़े नाल भी करे ना, तो इतों वाले लोगों नाल भी सवाल करे ना, तो इन्हों को मैं जो है जवाब पूछता इन्हों सवाल शेयर करे ना, तो जेडे वो जवाब दे सन वह भी थोड़े ना शेयर करे सूँ। तो सवाल साढ़ा अज का यह, वो कि चीज़ है जो सर्दियों ही ठंडी रहती है तो गर्मियों ही ठंडी रहती है, यानी कि हर मौसम में वो ठंडी रहती है। अगर तुसा भी सारे सवाल का जवाब जानते हो तो सबको कमेंट बॉक्स में जरूर इसका जवाब देसो। तो मैं इतों वाले लोगों को पूछना इन्हों के जवाब बाद भी थोड़ा शेयर करे ना, तो बाकी भी जी अज की रूटीन है वो थोड़ा सारी शेयर करे सूँ। तो वीडियो शुरू करने तो पहले जनाब छोटी जी गुजारिश, अगर तुम सारे चैनल पर नवे आए सारे चैनल को सबसक्राइब कर गिनो, तो नाले जो घंटी का निशान दिता गया वो को दबाना भी ना भूल सो। अब तो पहले तो इतना मेरा दोस्त फियाज अहमद मेरे को आया है। हाल फियाज बिरा, क्या हाल है? ठीक है, ठीक ठाक। तबीयत से ठीक ही भी? बिल्कुल ठीक। अच्छा सुना, कि जिंदगी गुजरती पी है? अगे वांगू चस कौन ही? इमरान इमरान खान की हुकूमत तब्दीली चस की पी है? अगे को ज्यादा महंगाई की? हाँ। अच्छा गाल ही में एक सवाल मैं ते को करे ना, तै सवाल का जवाब देना है। वो केड़ी चीज है जो सर्दियों की ठंडी ते गर्मियों की ठंडी रहती है? सर्दियों की ठंडी ते गर्मियों की ठंडी रह जाती है, वो केड़ी चीज है? पता नहीं क्या है, कोई तुक्का ला कोई सोच, वो चीज तू इवें समझ इस्तेमाल ही करें ने, खांदा भी है अगा पीछा। दस सर्दियों की ठंडी ते गर्मियों की ठंडी कोई पता नहीं, कोई है तुक्का शुक्का ला? तुक्का मुक्का तो बगैर था पाया साज। क्यों इमरान खान दी तब्दीली बगैर की थी हर चीज? जी इले तंग था पे तब्दीली? इले तंग है उस। अच्छा अल्लाह बगैर केड़ी शा चाहिए तो केड़ी शा गिनना है? सर्फ गिनना है। सर्फ गिनना है? हुन तू सर्फ नाल धा से वन के? सर्फ नाल धा सते शादी में थी तो मैं के टक। अच्छा ए जनाब आदा इमरान खान दी हुकूमत ही साबण इतना महंगा थी गया कि मैं साबण ना खिन सकता, वो चक्की थी गई 60 रुपए दी, तो ए आदे मैं 10 रुपए ला सर्फ गिनवे ना उंदे नाल धा ना इवे गाल है? जी 10 रुपए ना चलवे सी? सर्फ ना मैल शा लेवे दी? लेवे सी। साबण को ले सही है वारे से? वारे इमरान तो साफ बोले 60 रुपए किलो ते आस दाल पर नाल घेंते धान खोते हैं। अच्छा ना ताई क्या के भी मैं ये टाइम नवाज बा भी लंगर न छोड़ा पे है। लाइफ फाइचिंग दे बगे नान के मैं देख के खाऊं जस्ट। अच्छा तो दुकान फिर आसे 24 घंटे असा तो दुकान दिखाने मैं तो जगी ही नहीं है कोलो। हां आप खास हूं? हां ठीक है सारी मर गई ना वर्तावण ते खंडने वाला ए ना होवे बस सिर्फ खावण ते होवो। तो सा खासूं पीछे भी ना करे तो ते असा सब बाद ही मिलती तुसा दुकान थोड़ी तोड़ा तोड़ा वैसी पक्की गाल है? पक्की गाल है। चलो ठीक कमाल कमाल क्या बात है क्या बात है क्या बात है क्या बात है क्या सोना सोना चमकदा वदा तेरी मैं के तारीफ करा क्या बात है। सूट खेड़ी मेड़ी ए जनाब मेरा दोस्त मेरा भिरा हसनैन साहब, मैं हठे हसन ला देना तेरे ना दे हसनैन साहब। हसनैन साहब क्या हाल है? ठीक बता है तबीयत सी है? ठीक है कितना अजकल तेरे लाई पावे? इस्लामाबाद। इस्लामाबाद अच्छा हुन सिर्फ ए इतना मजलिस वास्ते तो सारे सुन रहे हैं क्या मुहब्बत है तुम्हारिया है क्या मुहब्बत है जलसे नाली बिया सुनाओ तबीयत सी है? ठीक है क्या खिदमत करूँ तुम्हारी? अपने हसनैन बिरा नवा कोट रावण जिला थोक लिये ही लगता है ना, ਤਾਂ ਉੱਥੋਂ ਇਹ ਕਾਫੀ ਸਫ਼ਰ ਕਰਕੇ ਤਾਂ ਸਾਰੇ ਏਰੀਆ 'ਚ ਆਏ ਬੈਠਣ, ਤਾਂ ਤੁਸੀਂ ਸੁਣਦੇ ਵੀ ਪਏ ਵੇ ਕਿ ਵਟਸਐਪ 'ਤੇ ਤਸਵੀਰ ਕਰ ਦਿੱਤੀ ਹੈ ਅੱਜ ਹੀ ਜਿਹੜਾ ਨਾ ਆਪਣੇ ਰਿਸ਼ਤੇ ਵਾਸਤੇ ਤਸਵੀਰ ਸੈਂਡ ਕਰ ਦਿੱਤੀ ਸੀ। ਖੈਰ ਅੱਲਾ ਸਾਰੀ ਵੀ ਕਿਹੜੀ ਸੁਣ ਸੀ
चलो दुआ करें अल्लाह अल्लाह थोड़ा रिश्ता जड़ा ना जल्दी जल्दी कामयाब करावे ते शादी थोड़ी दे चावल शावल खाऊं कोई झूमर वगैरह भी मारूं। बिया एक बंदा आ गया देखने इंदे को भी सवाल पूछते हैं आज तो वैसे तो खुशी बहु हो से दाता ता होता है क्या हाल है ठीक बता है अल्लाह का करम तबीयत सेहत शुक्र मालिक दा बस वो चीर दा ना पूछे बाकी जड़े गाली छोड़ पिया हैं सिर्फ चीर दे बारे ना पूछे पिया बाकी जड़े यार अच्छा चलो ठीक है गाल है इमे ओ केड़ी चीज है जेड़ी सर्दियां जी ठंडी गर्मियां जी ठंडी सर्दियां जी ठंडी है ते गर्मियां जी ठंडी है हां ਕਾਗਿਨ ਮਿਠਾਈ ਕਾਗਿਨ ਬਾਅਦ ਹੀ ਦੱਸਣੇ ਚਾਹ ਸੋਚ ਕੇ ਨਹੀਂ ਪਹਿਲੇ ਵਕ ਸੌਤੇ ਦੇ ਨਾ ਸੌਤੇ ਮੈਂ ਦੇ ਨਾ ਪੁੱਛੇ ਜਿੰਦ ਘਰ ਮੈਂ ਨਾ ਰੱਖਣਾ ਕਹਿੰਦੇ ਕੋਲ ਪੁੱਛਾ ਜਿੰਦ ਘਰ ਮੈਂ ਨਾ ਰੱਖਣਾ ਅੱਜ ਤੋਂ ਜਨਾਬ ਸ਼ਾਦੀ ਲੈ ਆਏ ਦਿਨ ਖਲਡੀਆਂ ਵਗੈਰਾ ਚਾਵਣ ਇਕੱਠੀਆਂ ਕਰਨ ਅੱਜ ਰਾਤੀ ਬਾਅਦ ਇੱਕ ਬੰਦੇ ਬੈਕ ਮਹਿੰਦੀ ਲੱਗਣੀ ਹੈ ਸਵੇਰੇ ਸ਼ਾਦੀ ਹੈ ਤੇ ਖਲਡੀਆਂ ਚਾਵਣ ਆਏ ਦਿਨ ਇਥੋਂ ਸੋ ਜਨਾਬ ਹੁਣ ਜਿਹੜਾ ਟਾਈਮ ਥਿੰਦਾ ਪਈ ਤਕਰੀਬਨ 1 ਵਜੇ ਪਈ ਹੈ ਤਾਂ ਵਹਿਨੇ ਘਰ ਦੁਕਾਨ ਜਿਹੜੇ ਬੰਦ ਕਰੇ ਨੇ ਘਰ ਵਹਿਨੇ ਧਾਂਦੇ ਧੂੰਦੇ ਹੈ ਕੱਪੜੇ ਚੇਂਜ ਕਰੇ ਨੇ ਜੁੰਮਾ ਨਮਾਜ਼ ਪੜ੍ਹਨ ਦੀ ਤਿਆਰੀ ਕਰੇ ਨੇ ਤਾਂ ਵਲਾ ਜੁਲਦੇ ਜੁੰਮਾ ਪੜ੍ਹਨ ਕਿਉਂਕਿ ਤਕਰੀਬਨ ਪੌਣੇ ਦੋ ਵਜੇ ਜੋ ਜੁੰਮੇ ਦੀ ਜਮਾਤ ਜੋ ਖੜੀ ਥੀ ਵੇਂਦੀ ਤਾਂ ਟਾਈਮ ਥੀਂਦਾ ਪਿਆ ਹੁਣ ਜੁਲਦੇ ਪਏ ਜੁੰਮਾ ਨਮਾਜ਼ ਪੜ੍ਹਨ ਇਹ ਸਾਹਮਣੇ ਆਪਣੀ ਮੋਟਰਸਾਈਕਲ ਖੜੀ ਹੈ ਤੇ ਇਸੇ 'ਤੇ ਜੁਲਦੇ ਹੈ ਜਨਾਬ ਦੁਕਾਨ 'ਤੇ ਆਇਆ ਤਾਂ ਪਹਿਲੇ ਕਸਟਮਰ ਆਏ ਖੜੇ ਨੇ ਇਹਨਾਂ ਬਾਲਾਂ ਸ਼ੈ ਕਿਰਣੀ ਭਲਾ ਦੁਕਾਨ ਖੋਲੀਏ ਜਲਦੀ ਕਰ ਮਿੱਠੂ ਜੁੰਮੇ ਦਾ ਟਾਈਮ ਠੀਕ ਗਿਆ ਦੇਖੋ ਮੋਲੀ ਖੁਤਬਾ ਨਹੀਂ ਨਾ ਖੜੇ ਸੁਣੀ ਨਾ ਪੀਏ ਬਸ ਦੱਸ ਅੱਛਾ ਜਲਦੀ ਦੱਸ ਹਾਂ ਇਹਦੀ ਕੀ ਸ਼ੋਭੀ ਚਾਹ ਬਾਈ ਕਿਸ਼ ਗਿਣਨੀ ਹੈ ਹਾਲ ਨਿੱਕਾ ਪੀਰ ਕਿਆ ਹਾਲ ਹੈ ਠੀਕ ਹੈ ਉਹ ਠੀਕ ਵਧਦਾ ਹੈ ਅੱਜ ਕੱਲ੍ਹ ਤੇਰੀ ਗਾਲ ਹੈ ਨਹੀਂ ਮਨਿਆ ਦਾ ਬਿਰਾ ਤੇਰੀ ਹੈ ਕੋਈ ਝਾਂਪਾ ਸ਼ਾਂਪਾ ਕੋਈ ਦਮ ਦਰੂਦ ਇਹਨਾਂ ਦੇ ਘਰ ਨਾ ਤੂੰ ਹੁਣ ਜਿਹੜਾ ਧਾਗ ਇੱਦਾਂ ਧਾਵਣ ਤੋਂ ਬਾਅਦ ਕੱਪੜੇ ਚੇਂਜ ਕਰਕੇ ਦਿਨ ਤਿਆਰੀ ਕਰਕੇ ਦੇ ਹੁਣ ਜੁਲਦੇ ਪਏ ਜੁੰਮਾ ਪੜ੍ਹਨ ਜੁੰਮਾ ਪੜ੍ਹਨ ਹੈ ਜਿਹੜਾ ਮੈਂ ਇੱਥਾਂ ਜਿਹੜੇ ਸਾਡੇ ਗਾਉਂ 'ਚ ਆਪਣੀ ਮਸਜਿਦ ਦੇ ਨਾਲ ਇੱਥਾਂ ਜੁੰਮਾ ਕਾਨੀ ਥੀਂਦਾ ਜੁੰਮਾ ਥੀਂਦਾ ਅੱਗਾਂ ਬਈ ਮਸਾਜਿਦ ਦੇ ਨਾਲ ਇੱਕ ਸਾਡੇ ਵਸਤੀ ਸਮੁੰਦਰ ਅਤੇ ਜੀਵਣਿਆ ਲਖੂ ਉੱਥਾਂ ਜਿਹੜੀ ਮਸਾਜਿਦ ਨਾ ਉੱਥਾਂ ਜੁੰਮਾ ਥੀਂਦਾ ਹੁੰਦਾ ਪਹਿਲਾਂ ਜਿਹੜਾ ਮੈਂ ਪੜ੍ਹਨ ਵੈਂਦਾ ਜੁੰਮਾ ਉਹ ਵੈਂਦਾ ਜੀਵਣਿਆ ਲਖੂ 'ਤੇ ਤਾਂ ਜੀਵਣਿਆ ਲਖੂ ਥੋੜ੍ਹਾ ਦੂਰ ਹੈ ਅਤੇ ਵਸਤੀ ਸਮੁੰਦਰ ਜਿਹੜੀ ਹੈ ਉਹ ਨਜ਼ਦੀਕ ਹੈ ਅਤੇ ਪਹਿਲੇ ਤਾਂ ਮੈਂ ਉੱਥੇ ਹੀ ਵੈਂਦਾ ਰਹਿਣਾ ਪੜ੍ਹਨ ਅੱਜ ਮੂਡ ਬਣਿਆ ਕਿ ਇੱਥੇ ਹੀ ਨਾਲ ਵਾਲੀ ਮਸਜਿਦ 'ਚ ਪੜ੍ਹਦੇ ਹਾਂ ਵਸਤੀ ਸਮੁੰਦਰ ਹੀ ਤਾਂ ਅੱਜ ਜੁਲਦੇ ਹਾਂ ਉਹ ਵਸਤੀ ਸਮੁੰਦਰ ਹੀ ਜਿਹੜੀ ਮਸਜਿਦ ਹੈ ਨਾ ਉੱਥਾਂ ਜੁਲ ਕੇ ਜੁੰਮਾ ਪੜ੍ਹਦੇ ਹਾਂ ਚਾਚਾ ਠੀਕ ਹੈ ਤੂੰ ਸੁਣਾ ਜ਼ਬਰਦਸਤ ਠੀਕ ਹੈ ਜੁੰਮਾ ਪੜ੍ਹਨ ਜੁਲਦੇ ਪਏ ਅੱਛਾ ਜੁਲੋ ਜੀ ਜੁਲੋ ਇਹ ਮਸਜਿਦ ਪਾ ਕੇ ਜਨਾਬ ਕਿਸੇ ਮਸਜਿਦ ਹੀ ਜੁਲਦੇ ਜੁੰਮਾ ਪੜ੍ਹਦੇ ਇਹ ਜਨਾਬ ਜੁੰਮਾ ਪੜ੍ਹ ਗਏ ਤੇ ਜੁੰਮਾ ਪੜ੍ਹ ਕੇ ਹੁਣ ਬਾਹਰ ਮਸਜਿਦ ਹੀ ਜੇ ਬਹਿੰਦੇ ਪਏ ਦੋਸਤ ਜੁੰਮਾ ਪੜ੍ਹਨ ਆਏ ਹਨ ਇਹੋ ਸੋ ਜਨਾਬ ਮੈਂ ਜਿਹੜਾ ਹੁਣ ਘਰ ਵਾਪਸ ਪਹੁੰਚ ਗਿਆ ਦੁਕਾਨ 'ਤੇ ਕੋਨਾ ਖੜਾ ਕਿਉਂਕਿ ਵੱਡਾ ਬਾਈ ਫਿਆਜ਼ ਜਿਹੜਾ ਦੁਕਾਨ 'ਤੇ ਗਿਆ ਬੈਠਾ ਆਈ ਤਾਂ ਮੈਂ ਕਿਹਾ ਚਲੋ ਮੈਂ ਘਰ ਵਹਿੰਦਾ ਰੋਟੀ ਖਾਣੀ ਆਈ ਤਾਂ ਰੋਟੀ ਬਾਅਦ ਹੀ ਖਾਣਾ ਪਹਿਲੇ ਆਪਣੇ ਬੱਕਰੇ ਕੋਈ ਛੋੜ ਗਿਆ ਵੀ ਜਿਸ ਟਾਈਮ ਜੁੰਮੇ 'ਤੇ ਵੰਝਣ ਲੱਗਾ ਮੈਂ ਇੱਕ ਛੋੜ ਗਿਆ ਵੀ ਕਿ ਇੱਥਾਂ ਗਾਹ ਦੇ ਵਿੱਚ ਚਰੇ ਵੱਧਾ ਥੋੜ੍ਹਾ ਇੱਕ ਰੱਜ ਵਜੇ ਵਾਲਾ ਇੱਕ ਵਾਲਾ ਕੇ ਬਣਿਆ ਸਾ ਜਿਹੜੇ ਜੁੰਮੇ 'ਤੇ ਵਾਲਾ ਸਾਂ ਤਾਂ ਇਹ ਮਾਸ਼ਾ ਅੱਲਾ ਹੁਣ ਰੱਜਾ ਭਰਾ ਖੜਾ ਦੇਖੋ ਮੈਂ ਕੀ ਕੋਈ ਬਣ ਗਿਆ ਬਾਅਦ ਹੀ ਜਿਹੜਾ ਖਾਣਾ ਖਾਣਾ ਆਜਾ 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 ਜਨਾਬ ਰਾਤ ਟਾਈਮ ਜਿਹੜਾ ਨਾ ਕਾਫੀ ਬੱਦਲ ਹਨ ਕਾਫੀ ਤੇਜ਼ ਅੰਧਾਰੀ ਹੈ ਅਤੇ ਕਾਫੀ ਬਾਰਿਸ਼ ਵੀ ਥਈ ਹੈ ਖੈਰ ਸਾਡੇ ਕੋਲ ਇੱਥੇ ਜ਼ਾਲਾ ਬਾਰੀ ਤਾਂ ਕੋਈ ਨਹੀਂ ਥਈ ਲੇਕਿਨ ਜਿਹੜੀ ਹਵਾ ਹੈ ਨਾ ਬਹੁਤ ਤੇਜ਼ ਥਈ ਹੈ ਇੱਥੇ ਨਾ ਲੱਗੂ ਸਾਡੇ ਆਪਣੇ ਸਿਟੀ ਫਤਿਹਪੁਰ ਵਾਲੀ ਸਾਈਡ 'ਤੇ ਕਾਫੀ ਜ਼ਾਲਾ ਬਾਰੀ ਥਈ ਹੈ ਅਤੇ ਜ਼ਿਆਦਾ ਨੁਕਸਾਨ ਥੀ ਹੈ ਲੇਕਿਨ ਸਾਡੇ ਕੋਲ ਜਿਹੜਾ ਨਾ ਜ਼ਾਲਾ ਬਾਰੀ ਕੋਈ ਨਹੀਂ ਥਈ ਲੇਕਿਨ ਹਵਾ ਤੇਜ਼ ਆਈ ਯਾਨੀ ਕਿ ਛੂਆ ਗਿਨੋ ਅਤੇ ਬਾਰਿਸ਼ ਵੀ ਬਹੁਤ ਤੇਜ਼ ਆਈ ਪਈ ਤਾਂ ਰਾਤ ਟਾਈਮ ਕਾਫੀ ਇਸੇ ਤਰ੍ਹਾਂ ਦਾ ਮੌਸਮ ਰਹੀ ਹੈ ਖਰਾਬ ਰਹੀ ਹੈ ਤਾਂ ਫਸਲਾਂ ਦਾ ਊਂ ਜਿਹੜਾ ਨਾ ਕਾਫੀ ਨੁਕਸਾਨ ਕੀਤਾ ਹੈ ਮੈਂ ਤੁਹਾਨੂੰ ਆਪਣੇ ਇੱਥੋਂ ਕਣਕ ਵਾਲਾ ਵਿਊ ਦਿਖਿਆ ਨਾ ਘਰ ਦੇ ਨਾਲ ਜਿਹੜੀ ਸਾਡੀ ਕਣਕ ਹੈ ਨਾ ਉਹਦਾ ਕਾਫੀ ਨੁਕਸਾਨ ਥਿਆ ਪਈ ਉਹ ਮੈਂ ਤੁਹਾਨੂੰ ਦਿਖਵੇ ਨਾ ਇਹ ਜਨਾਬ ਦੇ ਪਏ ਇਹ ਸਾਡੀ ਕਣਕ ਹੈ
ਤਾਂ ਰਾਤੀ ਜਿਹੜੀ ਤੇਜ਼ ਅੰਧਾਰੀ ਚੱਲੀ ਹੈ ਨਾ, ਛੂਆ ਹੈ, ਇਹ ਸਾਰੀ ਕਣਕ ਸੱਟ ਗਈ ਹੈ, ਤਬਾਹ ਥਈ ਪਈ ਹੈ। ਕੋਈ ਪਤਾ ਨਹੀਂ ਲੱਗਦਾ, ਕੋਈ ਉੱਡੇ ਵੱਲੀ ਪਈ, ਕੋਈ ਉੱਡੇ ਵੱਲੀ ਪਈ ਹੈ। ਉਹ ਅੱਗਾਂ ਕਰਕੇ ਬਈ ਵੀ ਢੇਰ ਸਾਰੀ ਡੱਠੀ ਪਈ ਹੈ, ਤਾਂ ਇਦੂ ਵੀ ਢੇਰ ਸਾਰੀ ਡੱਠੀ ਪਈ ਹੈ। ਬੂਟਾਂ ਦੇ ਅਗਲੀ ਸਾਈਡ ਤੋਂ ਵੀ ਜਿਹੜੀ ਕਣਕ ਹੈ, ਈ ਸਾਈਡ ਤੋਂ ਦੇਖੋ ਨਾ, ਉਹ ਦੇਖ ਈ ਸਾਈਡ ਤੋਂ ਵੀ ਕਾਫੀ ਵਿੱਚ ਡੱਠੀ ਪਈ ਹੈ। ਯਾਨੀ ਕਿ ਕਾਫੀ ਨੁਕਸਾਨ ਕੀਤਾ ਫਸਲਾਂ ਦਾ ਜਿਹੜੀ ਰਾਤੀ ਬਾਰਿਸ਼ ਹੋਈ ਹੈ ਨਾ। ਖੈਰ ਇਹ ਤਾਂ ਅੱਲਾ ਦੀ ਮਰਜ਼ੀ ਦਾ ਕੰਮ, ਲੇਕਿਨ ਨੁਕਸਾਨ ਜਿਹੜਾ ਨਾ ਕਾਫੀ ਥੀ ਹੈ। ਕਾਫੀ ਬੰਦੇ ਉਦਾਸ ਵੀ ਨੇ ਇਸ ਨੁਕਸਾਨ ਦੀ ਵਜ੍ਹਾ ਤੋਂ। ਤਾਂ ਵੀ ਇਹ ਨੁਕਸਾਨ ਸਾਡਾ ਇਹ ਥੀ ਵੀ ਇਹ ਬੇਰ ਦੇਦੇ ਪਵੇ ਥੱਲੇ, ਇਹ ਸਾਹਮਣੇ ਬੇਰ ਪੈਣ ਥਾਏ, ਜ਼ੂਮ ਕਰਕੇ ਦਿਖਾਵਾਂ, ਇਹ ਬੇਰ ਸਾਰੇ ਬੇਰ ਥੱਲੇ ਕਿਰੇ ਪੈਣ, ਇਹਨੂੰ ਖਾਲ ਭਰਾ ਪੀਏ। ਬਾਕੀ ਸਵੇਰੇ ਭਤਰੀ ਜਿਉਣੀ ਤਾਂ ਕੁਝ ਬਾਲਟੀਕ ਤਾਂ ਚੁਣ ਗਏ ਘਰ, ਸਾਡੀ ਇਹ ਬੇਰ ਖੜੀ ਇੱਥੇ ਸਾਰੀ। ਯਾਨੀ ਕਿ ਨਾ ਇਹਦੇ 'ਤੇ ਜਿਤਨੇ ਬੇਰ ਹਨ ਸਾਰੇ ਛੂਹੇ 'ਚ ਗਿਰ ਗਏ ਤਲੇ, ਉਹ ਤੋਂ ਬਤਰੀ ਜਾਣੀ ਚੁਣ ਗਏ। ਇਹ ਬੇਰ ਆਈ ਪਈ ਸਾਡੀ ਤਲੂ ਪੇਮਟੀ ਬੇਰ ਏ ਪਈ, ਉੱਤੂ ਜਿਹੜੇ ਹੈ ਨਾ ਉਹ ਗੋਲ ਬੇਰ ਏ ਪਈ। ਤਾਂ ਤਲੂ ਪੇਮੈਂਟ ਕੀਤੀ ਅਸੀਂ, ਤਲੂ ਪੇਮਟੀ ਬੇਰ ਏ ਪਈ, ਕਾਫੀ ਬੇਰ ਤਲੇ ਪਏ ਵੀ ਹਜੇ। ਇਹਦੇ ਪੈ ਤਾਜ਼ਾ ਬੇਰ ਪੱਟੀਆਂ ਨੇ, ਮੈਂ ਕਿਹਾ ਚਲੋ ਚੈੱਕ ਤਾਂ ਕਰੂੰ। ਮਾਸ਼ਾਅੱਲਾ ਬੇਰ ਤਾਂ ਕਾਫੀ ਮਿੱਠੇ ਥੈ ਖੜੇ, ਬਹੁ ਮਜ਼ੇ ਦੇ ਬਣੇ ਖੜੇ ਹੁਣ, ਕਿਉਂਕਿ ਇਹਨਾਂ ਦਾ ਮੌਸਮ ਜੋ ਆ ਗਿਆ ਹੁਣ, ਫੁੱਲ ਪੱਕੇ ਖੜੇ ਨੇ ਤਾਂ ਮਿੱਠੇ ਕਾਫੀ ਥੈ ਖੜੇ। ਤਾਂ ਹੁਣ ਮੈਂ ਨਾ ਘਰ ਰੋਟੀ ਛੋਟੀ ਖਾਣਾ, ਇਹਦੇ ਤੋਂ ਬਾਅਦ ਵਲਾ ਵੈਸਾ ਦੁਕਾਨ 'ਤੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਅੱਛੀ ਲੱਗੀ ਹੋ ਸੀ। ਅਗਰ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ, ਸਾਡੀ ਵੀਡੀਓ ਕੋ ਲਾਈਕ ਕਰ ਦਿਓ, ਸਾਡੇ ਚੈਨਲ ਕੁਝ ਸਬਸਕ੍ਰਾਈਬ ਕਰਕੇ ਨੇ। ਵਲਾ ਇਨਸ਼ਾਅੱਲਾ ਮਿਲਸੂ ਨੈਕਸਟ ਵੀਡੀਓ 'ਚ ਨਵੇਂ ਵਲੋਗ ਨਾਲ। ਤਾਂ ਹੁਣ ਸਾਡੇ ਕੋਲ ਇਜਾਜ਼ਤ, ਅੱਲਾ ਹਾਫਿਜ਼।